ਸਿੰਗਲਾ ਜੀ ਮੈਂ ਗੱਲ ਕੀਤੀ ਵੀ ਸਮਝਾਉਣ ਤੇ ਸਮਝਣ ਦੀ ਗੋਲ ਕਰਾਂਗੇ। ਜਦੋਂ ਤੁਸੀਂ ਆਰਗੂਮੈਂਟ ਅਗਰ ਕਰਦੇ ਸੀ ਅੰਦਰ ਮੁੱਦਿਆਂ ਤੇ ਰੈਗੂਲਰ, ਮੈਨੂੰ ਇਹ ਦਰਸ਼ਕਾਂ ਨੂੰ ਸਮਝਾਓ ਕਿਸ ਕਿਸ ਮੁੱਦੇ ਨੂੰ ਲੈ ਕੇ ਕੀ ਪਟੀਸ਼ਨ ਸੀ। ਇਸ ਤਰ੍ਹਾਂ ਹੈ ਜੀ, ਬੇਸਿਕਲੀ ਅੱਜ ਮਾਨਯੋਗ ਹਾਈ ਕੋਰਟ ਵਿਖੇ 5 ਤਰ੍ਹਾਂ ਦੀਆਂ ਬੇਸਿਕਲੀ ਮੇਨ ਪਟੀਸ਼ਨਾਂ ਸੀਗੀਆਂ। ਇੱਕ ਪਟੀਸ਼ਨ ਸੀ ਰਿਗਾਰਡਿੰਗ ਰਿਜ਼ਰਵੇਸ਼ਨ, ਵੀ ਕੀ ਰਿਜ਼ਰਵੇਸ਼ਨ ਠੀਕ ਹੋਈ ਹੈ। ਦੂਜੀ ਪਟੀਸ਼ਨ ਸੀ ਰਿਗਾਰਡਿੰਗ ਰੋਟੇਸ਼ਨ। ਤੀਜੀ ਪਟੀਸ਼ਨ ਸੀ ਰਿਗਾਰਡਿੰਗ ਨੋ ਡਿਊਸ, 3 ਤਰ੍ਹਾਂ ਦੀ। ਚੌਥੀ ਸੀਗੀ ਜੋ ਪਟੀਸ਼ਨ ਰਿਗਾਰਡਿੰਗ ਬੋਰਡਸ, ਡਿਲੀਸ਼ਨ ਆਫ ਬੋਰਡਸ ਐਂਡ ਰੀਸ਼ਫਲਿੰਗ ਆਫ ਦੀ ਬੋਰਡ। ਪੰਜਵੀਂ ਤਰ੍ਹਾਂ ਦੀ ਇੱਕ ਪਟੀਸ਼ਨ ਇਹ ਸੀ ਵੀ ਕੀ ਸਾਰਾ ਪ੍ਰੋਸੀਜਰ ਜੋ ਪੰਜਾਬ ਸਰਕਾਰ ਨੂੰ ਫੋਲੋ ਕਰਨਾ ਚਾਹੀਦਾ ਹੈ, ਕੀ ਉਹਨਾਂ ਨੇ ਕੀਤਾ ਜਾਂ ਨਹੀਂ ਕੀਤਾ, ਜੇ ਨਹੀਂ ਕੀਤਾ ਤਾਂ ਉਹਦਾ ਕੀ ਇੰਪੈਕਟ ਹੈਗਾ, ਕੀ ਇਹ ਹਰ ਵਾਰੀ ਹੀ ਜਦੋਂ ਇਲੈਕਸ਼ਨ ਡਿਕਲੇਅਰ ਹੁੰਦੇ ਨੇ ਇਹ ਸਭ ਰੂਲਸ ਦੇ ਵਿੱਚ ਐਟ ਦੀ 11th ਆਰ ਅਮੈਂਡਮੈਂਟ ਕਰ ਦਿੰਦੇ ਹੈ, ਤਾਂ ਕਿੰਨਾ ਕੁ ਇਹ ਵਾਜਬ ਹੈ, ਕਿੰਨਾ ਕੁ ਨਹੀਂ ਵਾਜਬ ਸੀਗਾ। ਹੁਣ ਪਹਿਲੇ ਪਟੀਸ਼ਨ ਤੋਂ ਸ਼ੁਰੂ ਕਰਕੇ ਪਹਿਲੇ ਮਸਲੇ ਤੋਂ ਕਿ ਰਿਜ਼ਰਵੇਸ਼ਨ, ਉਹ ਕੀ ਪੁਆਇੰਟ ਸੀਗੇ? ਰਿਜ਼ਰਵੇਸ਼ਨ ਦਾ ਇਹ ਪੁਆਇੰਟ ਸੀਗਾ ਜੀ, 19 ਸਪਟੰਬਰ 2024 ਨੂੰ ਸਟੇਟ ਗੌਰਮੈਂਟ ਨੇ ਅਮੈਂਡਮੈਂਟ ਕਰਦੇ ਹੋਏ ਰੂਲਸ ਦੇ ਵਿੱਚ, ਰਿਜ਼ਰਵੇਸ਼ਨ ਰੂਲਸ ਦੇ ਵਿੱਚ ਬਲਾਕ ਵਾਈਜ਼ ਰਿਜ਼ਰਵੇਸ਼ਨ ਕਰ ਦਿੱਤੀ ਹੈਗੀ। ਪਹਿਲਾਂ ਡਿਸਟ੍ਰਿਕਟ ਵਾਈਜ਼ ਹੁੰਦੀ ਸੀਗੀ, ਅਤੇ ਦੂਜਾ ਇਹਨਾਂ ਨੇ ਜੋ ਸੀਗਾ ਬਾਹਰ ਸੀਗੀ ਵੀ ਲਗਾਤਾਰ ਕੋਈ ਸੀਟਾਂ ਰਿਜ਼ਰਵ ਨਹੀਂ ਰਹਿਣਗੀਆਂ, ਹਰ ਵਾਰੀ ਨਹੀਂ ਰਿਜ਼ਰਵ ਰਹਿਣਗੀਆਂ, ਰੋਟੇਸ਼ਨ ਰਿਜ਼ਰਵੇਸ਼ਨ ਨਾਲ ਹੀ ਰਿਲੇਟਡ ਹੈ, ਉਹ ਵੀ ਇਹਨਾਂ ਨੇ ਪੁਆਇੰਟ ਖਤਮ ਕਰਤਾ ਵੀ ਜੋ ਪਿੱਛੇ ਰੋਟੇਸ਼ਨ ਰਹੀ ਜਾਂ ਨਹੀਂ ਰਹੀ, ਪਰ ਇਸ ਸਾਲ ਤੋਂ 2024 ਤੋਂ ਨਵਾਂ ਰੋਟੇਸ਼ਨ ਸਿਸਟਮ ਚਾਲੂ ਹੋਊਗਾ। ਇਹ ਹਰ ਸਾਲ ਹੀ ਹੁੰਦਾ ਹੈ, ਜਦੋਂ ਦਸੰਬਰ 2018 ਦੇ ਵਿੱਚ ਇਲੈਕਸ਼ਨ ਹੋਏ ਸੀ ਤਾਂ 2017 ਦੇ ਵਿੱਚ ਐਕਟ ਅਮੈਂਡ ਹੋਇਆ, 2018 ਮਈ ਤੇ ਅਗਸਤ ਤੇ ਨਵੰਬਰ ਤੱਕ ਜਾ ਕੇ ਰੂਲਸ ਦੇ ਵਿੱਚ ਅਮੈਂਡਮੈਂਟ ਹੋਈ 2018 ਦੇ ਵਿੱਚ ਵੀ। ਮੇਰਾ ਇਹ ਮੰਨਣਾ ਹੈ, ਬਾਕੀ ਕੋਈ ਸਹਿਮਤ ਹੋਵੇ ਜਾਂ ਨਹੀਂ ਉਹ ਮੈਂ ਕਹਿ ਨਹੀਂ ਸਕਦਾ ਉਸ ਬਾਰੇ, ਵੀ ਜੋ ਵੀ ਕੋਈ ਮਾਨਯੋਗ ਗੌਰਮੈਂਟ ਚੇਂਜ ਹੁੰਦੀ ਹੈ ਉਹ ਆਪਣੇ ਹਿਸਾਬ ਨਾਲ, ਜੋ ਵੀ ਉਹਨਾਂ ਨੂੰ ਕੋਈ ਰਾਏ ਦਿੱਤੀ ਜਾਂਦੀ ਹੈ, ਜੋ ਵੀ ਉਹਨਾਂ ਦੇ ਲਾਅ ਫਰੇਮਰਸ ਨੇ, ਉਹ ਉਸੇ ਤਰ੍ਹਾਂ ਹੀ ਰੂਲਸ ਜੋ ਹੈ ਅਮੈਂਡ ਕਰ ਦਿੱਤੇ ਨੇ, ਕਰ ਦਿੱਤੇ ਜਾਂਦੇ ਨੇ, ਪਰ ਇਹ ਰੂਲਸ ਐਟਲੀਸਟ 6 ਮਹੀਨੇ ਪਹਿਲਾਂ ਅਮੈਂਡ ਹੋਣੇ ਚਾਹੀਦੇ ਨੇ। ਦੂਜੇ ਹੁਣ ਪਟੀਸ਼ਨ ਆ ਜੋ ਕਿ ਰੋਟੇਸ਼ਨ ਦਾ, ਰੋਟੇਸ਼ਨ ਦਾ ਮਸਲਾ ਇਹ ਹੈ ਵੀ ਸਪੋਜ਼ ਮੰਨ ਲਓ ਇੱਕ ਏ ਬਲਾਕ ਪਿੰਡ ਹੈ, ਉਹਦੇ ਵਿੱਚ 2013 ਦੇ ਵਿੱਚ ਵੀ ਸੀਟ ਸਪੋਜ਼ SC ਰਿਜ਼ਰਵ ਸੀ, 2018 ਦੇ ਵਿੱਚ ਵੀ ਰਿਜ਼ਰਵ ਹੈ, ਤੇ ਹੁਣ ਤੁਸੀਂ ਕਹਿਤਾ ਵੀ ਕਿਉਂਕਿ ਅਸੀਂ ਅੱਜ ਤੋਂ ਨਵਾਂ ਰੋਟੇਸ਼ਨ ਸਿਸਟਮ ਤੇ ਰਿਜ਼ਰਵੇਸ਼ਨ ਸਿਸਟਮ ਲਾਗੂ ਕਰਦੇ ਹਾਂ ਤਾਂ ਇਸ ਸਾਲ ਵੀ ਰਿਜ਼ਰਵ ਰਹੂਗੀ। ਤੇ ਕੁਝ ਲੋਕਾਂ ਦੀ ਇਹ ਵੀ ਕੰਪਲੇਂਟ ਸੀ ਵੀ ਜੀ ਇਸ ਪਿੰਡ ਦੇ ਵਿੱਚ ਤਾਂ ਜੀ ਜਨਾਬ ਆਬਾਦੀ ਹੀ SCਾਂ ਦੀ 5 ਹੈ, ਤਾਂ ਤੁਸੀਂ ਰਿਜ਼ਰਵ ਕਿਵੇਂ ਕਰ ਸਕਦੇ ਹੋ? ਇੱਕ ਪਰਟੀਕੁਲਰ ਕੇਸ ਸੀ ਵੀ ਇੱਕ ਵਾਰਡ ਦੇ ਵਿੱਚ ਟੋਟਲ ਪਾਪੂਲੇਸ਼ਨ ਜਨਰਲ ਪਾਪੂਲੇਸ਼ਨ ਹੈ ਐਂਡ ਦੈਟ ਵਾਰਡ ਹੈਜ਼ ਬੀਨ ਰਿਜ਼ਰਵਡ ਫਾਰ ਦੀ SC ਕੈਟਾਗਰੀ, ਹਾਓ ਐਨੀ ਪਰਸਨ ਵਿਲ ਕੰਟੈਸਟ ਦੈਟ? ਪਾਪੂਲੇਸ਼ਨ ਜਰਨਲ ਹੈ, ਰਿਜ਼ਰਵ ਕਰਤਾ ਤੁਸੀਂ SC ਦੇ ਲਈ, ਤਾਂ ਜਿਹੜੇ ਹੁਣ ਪਿੰਡ ਦੇ ਵਿੱਚ ਸਪੋਜ਼ 4-4, 5-5 ਵੋਟਾਂ SC ਦੇ ਨੇ, ਜੇ ਤੁਸੀਂ ਉੱਥੇ ਸਰਪੰਚੀ SC ਲਈ ਰਿਜ਼ਰਵ ਕਰ ਦੋ, ਜਦਕਿ ਐਕਟ ਦੇ ਵਿੱਚ ਲਿਖਿਆ ਹੋਇਆ ਵੀ ਜਿੱਥੇ 90% ਆਬਾਦੀ SC ਹੈ ਜਾਂ ਜਰਨਲ ਹੈ, ਉਹ ਸੀਟ ਜੋ ਹੈ SC ਰਹੂਗੀ, ਜਰਨਲ ਰਹੂਗੀ। ਪਰ ਇਹ ਵੀ ਕੁਝ ਤਰ੍ਹਾਂ ਦੇ ਮੁੱਦੇ ਆਏ ਨੇ ਵੀ ਇਸ ਗੱਲ ਨੂੰ ਫੋਲੋ ਨਹੀਂ ਕੀਤਾ ਜਾ ਰਿਹਾ। ਜੇ ਮੈਂ ਇਕੱਠੀ ਦੋ ਗੱਲ ਕਰਾਂ, ਡਿਲੀਟ ਵੋਟ ਡਿਲੀਟ ਹੋ ਗਈ, ਕਈ ਪਰਿਵਾਰਾਂ ਦੇ ਵੋਟ ਜੇ ਮਾਂ ਪਿਓ ਦੀ ਇੱਕ ਵਾਰਡ 'ਚ ਹੈ, ਬੇਟੇ ਬਹੂ ਦੀ ਦੂਜੇ ਵਾਰਡ 'ਚ ਹੈ, ਜਾਂ ਉਹਨਾਂ ਦੇ ਹੋਰ ਘਰ ਦੇ ਪਰਿਵਾਰਿਕ ਮੈਂਬਰ ਦੀ ਕਿਸੇ ਵਾਰਡ 'ਚ? ਹਾਂਜੀ, ਇਹ ਵੀ ਹੋਇਆ ਜਿੱਥੇ ਕਿਤੇ ਵੋਟ ਬਿਲਕੁਲ ਹੀ ਡਿਲੀਟ ਕਰ ਦਿੱਤੀ ਹੈਗੀ 92 ਓਰ ਦੀ ਇਧਰ, ਚਾਹੇ ਪਬਲੀਕੇਸ਼ਨ ਗਲਤ ਹੋ ਗਈ ਜਾਂ ਕੋਈ ਪੋਲੀਟੀਕਲ ਰੰਜਸ ਸੀ ਜਾਂ ਕਿਤੇ ਛਪਣ ਵੇਲੇ ਕਿਸੇ ਤਰ੍ਹਾਂ ਦੀ ਗਲਤੀ ਹੋ ਗਈ, ਉਹ ਤਰ੍ਹਾਂ ਦੇ ਮਸਲਿਆਂ ਤੇ ਰੀਪ੍ਰੈਜੈਂਟੇਸ਼ਨ ਦੇ ਕੇ ਅੱਜ ਹੀ ਫੈਸਲਾ ਕਰਨ ਲਈ ਕਿਹਾ ਗਿਆ। ਜਿੱਥੇ ਰੀਸ਼ਫਲਿੰਗ ਹੋ ਗਈ, ਬਾਈਫਰਕੇਸ਼ਨ ਕਰਤੀ, ਮੰਨ ਲਓ ਘਰ ਵਾਲੇ ਦੀ ਇੱਕ ਪਾਸੇ ਹੈ, ਜਿਵੇਂ ਨਿਆਮਤਪੁਰ ਪਿੰਡ ਹੈ ਸਾਡਾ ਮਲੇਰਕੋਟਲੇ ਤਹਿਸੀਲ ਦੇ ਵਿੱਚ, ਉੱਥੇ ਵਾਰਡ ਨੰਬਰ 4-5-6 ਦੇ ਵਿੱਚ ਬੜੀ ਜ਼ਿਆਦਾ ਰੀਸ਼ਫਲਿੰਗ ਹੋਈ ਹੈ। ਹਸਬੈਂਡ ਪਟੀਸ਼ਨ ਨੰਬਰ 1 ਸੀ ਉਰੇ ਹਰਪੂਲ ਸਿੰਘ, ਉਹਦੀ ਵਾਈਫ ਦੀ ਕਿਸੇ ਹੋਰ ਵਾਰਡ 'ਚ ਹੈ, ਉਹਦੀ ਆਪਣੀ ਕਿਸੇ ਵਾਰਡ 'ਚ ਹੈ, ਉਹਦੇ ਭਤੀਜਿਆਂ ਦੀ ਅਤੇ ਭਤੀਜਨੂੰ ਦੀ ਕਿਸੇ ਹੋਰ ਵਾਰਡ 'ਚ ਕਰਤੀ, ਬੱਚਿਆਂ ਦੀ ਕਿਸੇ ਹੋਰ ਵਾਰਡ 'ਚ ਹੈ, ਉਹਨਾਂ 'ਤੇ ਵੀ ਫੈਸਲਾ ਕਰਨ ਨੂੰ 5-7 ਦਿਨ ਦੇ ਵਿੱਚ ਫੈਸਲਾ ਕਰਨ ਨੂੰ ਕਿਹਾ ਗਿਆ। ਸਿੰਗਲਾ ਜੀ, ਗੱਲ ਖਤਮ ਕਰਨ ਤੋਂ ਪਹਿਲਾਂ ਇਹ ਕਹਾਂਗੇ ਕਿ ਪੰਚਾਇਤ ਰਸਤਾ ਚੋਣ ਸਾਫ਼ ਹੋ ਗਿਆ ਹੁਣ ਕਹਿ ਸਕਦੇ? ਹਾਂਜੀ, ਪੰਚਾਇਤੀ ਚੋਣਾਂ ਦਾ ਰਸਤਾ ਜੋ ਹੈ ਸਾਫ਼ ਹੋ ਗਿਆ।
ਪਰ ਜੋ ਇਹ ਡਲੀਸ਼ਨ ਤੇ ਬਾਈਫਰਕੇਸ਼ਨ ਅਲਟਰੇਸ਼ਨ ਹੋਈਆਂ ਨੇ, ਸਪੋਜ਼ ਇਹ ਕਿਸੇ ਇੱਕ ਪਰਟੀਕੂਲਰ ਪਿੰਡ ਦੇ ਵਿੱਚ ਕੋਈ ਜ਼ਿਆਦਾ ਹੀ ਲਾਰਜ ਸਕੇਲ ਤੇ ਪਾਈ ਜਾਂਦੀ ਹੈ, ਸਟੇਟ ਇਲੈਕਸ਼ਨ ਕਮਿਸ਼ਨ ਫੀਲ ਕਰਦਾ ਹੈ ਵੀ ਜੀ ਇਹ ਇੱਕ ਦਿਨ ਦੇ ਵਿੱਚ ਠੀਕ ਨਹੀਂ ਹੋ ਸਕਦੀ, ਕੱਲ ਨੂੰ ਨੋਮੀਨੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਹੈ, ਤਾਂ ਇਹ ਸਟੇਟ ਇਲੈਕਸ਼ਨ ਕਮਿਸ਼ਨ ਦਾ ਪ੍ਰੈਰੋਗੇਟਿਵ ਹੈ ਉਸ ਪਿੰਡ ਦੀ, ਪਰਟੀਕੂਲਰ ਪਿੰਡ ਦੀ। 16,000 ਤੋਂ 17,000 ਦੇ ਵਿੱਚ ਪੰਜਾਬ 'ਚ ਪਿੰਡ ਨੇ ਜਿੱਥੇ ਚੋਣਾਂ ਹੋਣ ਜਾ ਰਹੀਆਂ, ਤਾਂ ਉਸ ਪਰਟੀਕੂਲਰ ਪਿੰਡ ਦੀ ਉਹ ਜੋ ਹੈ ਇਲੈਕਸ਼ਨ ਪੋਸਟਪੋਨ ਵੀ ਕਰ ਸਕਦਾ, ਕਿਉਂਕਿ ਸਪੋਜ਼ ਮੇਰੀ ਵੋਟ ਡਿਲੀਟ ਕੀਤੀ ਹੋਈ ਹੈ, ਸਟੇਟ ਇਲੈਕਸ਼ਨ ਕਮਿਸ਼ਨ ਆਰਡਰ ਪਾਸ ਕਰ ਦਿੰਦਾ ਵੀ ਨਹੀਂ ਇਹਦੀ ਵੋਟ ਐਡ ਹੋਣੀ ਚਾਹੀਦੀ ਹੈ, ਪਰ ਕੱਲ੍ਹ ਤੱਕ ਵੋਟਰ ਲਿਸਟ ਛਪ ਕੇ ਨਹੀਂ ਆਉਂਦੀ, ਤਾਂ ਮੈਂ ਕਿਵੇਂ ਇਲੈਕਸ਼ਨ ਲੜੂੰਗਾ, ਮੈਂ ਇਲੈਕਸ਼ਨ ਕੰਟੈਸਟ ਕਰਨਾ ਚਾਹੁੰਦਾ, ਤਾਂ ਉਸ ਕੇਸ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਚਾਹੇ ਤਾਂ ਪੋਸਟਪੋਨ ਵੀ ਕਰ ਸਕਦਾ ਕੋਈ ਇੱਕ ਦੋ ਪਰਟੀਕੂਲਰ ਪਿੰਡਾਂ ਦੀਆਂ। ਪਰ ਉਸ ਸਿਚੁਏਸ਼ਨ ਵਿੱਚ ਮੰਨ ਲਓ ਤੁਸੀਂ ਵੋਟਰ ਹੋ, ਤੁਹਾਡੀ ਐਡ ਨਹੀਂ ਹੋਈ ਔਰ ਅਗਲੇ ਦਿਨ ਲਾਸਟ ਡੇ ਹੈ, ਤਾਂ ਤੁਸੀਂ ਇਲੈਕਸ਼ਨ ਕਮਿਸ਼ਨ ਤਾਂ ਜਾਣਾ ਪੈਣਾ ਨਾ, ਦੱਸਣਾ ਪੈਣਾ। ਬਿਲਕੁਲ ਜਾਣਾ ਪੈਣਾ ਜੀ, ਅੱਜ ਤਦੀ ਹੈ ਇਹੀ ਕਿਹਾ ਮਾਨਯੋਗ ਹਾਈ ਕੋਰਟ ਨੇ ਵੀ ਜੋ ਜਾ ਕੇ ਉੱਥੇ ਰਿਪ੍ਰੈਜੈਂਟੇਸ਼ਨਾਂ ਦਿੱਤੀਆਂ ਹੋਈਆਂ ਨੇ ਜਾਂ ਜੋ ਕੋਈ ਦਿੰਦਾ ਹੈਗਾ, ਜਿਹੜੇ ਵੀ ਕੇਸਾਂ ਦੇ ਵਿੱਚ ਫੈਸਲਾ ਹੋਇਆ, ਤਾਂ ਉਹਨਾਂ ਦਾ ਅੱਜ ਹੀ ਫੈਸਲਾ ਕਰਨਾ ਹੈ, ਅੱਜ ਨਿਪਟਾਣਾ ਹੈ। ਕੀਪਿੰਗ ਇਨ ਵਿਊ ਵੀ ਟੁਮਾਰੋ ਇਜ਼ ਦੀ ਲਾਸਟ ਡੇ ਫਾਰ ਫਾਈਲਿੰਗ ਦੀ ਨੋਮੀਨੇਸ਼ਨ ਪੇਪਰਸ। ਸਿੰਗਲਾ ਜੀ, ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੀ ਤੁਸੀਂ ਆਰਗੂਮੈਂਟ ਕੀ ਰੱਖੀ ਹੈ, ਜਿਹੜਾ ਅਮੈਂਡਮੈਂਟ ਪਹਿਲਾਂ ਹੀ ਕਰਤਾ ਔਰ ਅਮੈਂਡਮੈਂਟ ਜੇ ਇੱਕ ਪਰਟੀਕੂਲਰ ਇੱਕ ਪ੍ਰੋਸੀਜਰ ਹੁੰਦਾ ਵੀ ਜੋ ਵੀ ਤੁਸੀਂ ਕਰਨਾ, ਇਹ ਤਾਂ ਹੁਣ ਚਲੋ ਰਸਤਾ ਸਾਫ਼ ਹੋ ਗਿਆ, ਤੁਸੀਂ ਬਾਅਦ 'ਚ ਚੈਲੇਂਜ ਕਰੋਗੇ? ਜੀ, ਮੈਨੂੰ ਕੁਝ ਪਟੀਸ਼ਨਰਸ ਨੇ ਕਿਹਾਗਾ ਵੀ ਪੰਜਾਬ ਸਰਕਾਰ ਨੇ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਫਾਲੋ ਨਹੀਂ ਕੀਤਾ, ਵੀ ਚਲੋ ਕੋਈ ਗੱਲ ਨਹੀਂ, ਅੱਜ ਹੁਣ ਸਮੇਂ ਦੀ ਘਾਟ ਹੈ ਜਾਂ ਕੁਝ ਵੀ ਕਾਰਨਾਂ ਕਰਕੇ ਹੋ ਗਿਆ, ਬਟ ਅਸੀਂ ਇਹਨਾਂ ਦਾ ਜ਼ਰੂਰ ਚੈਲੇਂਜ ਕਰਨਾ। ਜਿਵੇਂ ਪੰਚਾਂ ਦੇ ਲਈ ਸੈਕਸ਼ਨ 2T ਦੇ ਡਬਲ T ਦੇ ਵਿੱਚ ਸਪੈਸੀਫਿਕਲੀ ਪੰਜਾਬ ਪੰਚਾਇਤੀ ਰਾਜ ਐਕਟ ਦੱਸਿਆ ਹੋਇਆ ਹੈ, ਸੈਕਸ਼ਨ 10A ਤੇ 11 ਡੀਲ ਕਰਦੀ ਹੈ ਪੰਚਾਂ ਨੂੰ, ਵੀ ਇਹਨਾਂ ਨੇ ਇਲੈਕਟ੍ਰੋਨਿਕ ਮੀਡੀਆ ਐਂਡ ਪ੍ਰਿੰਟ ਮੀਡੀਆ, ਇਹ ਡਾਇਰੈਕਸ਼ਨ ਪੰਜਾਬ ਸਰਕਾਰ ਨੂੰ 2013 ਦੇ ਵਿੱਚ ਵੀ CWP 8290/2013 ਦੇ ਵਿੱਚ ਹੋਈ ਸੀ। ਇਲੈਕਟ੍ਰੋਨਿਕ ਮੀਡੀਆ ਐਜ ਵੈਲ ਐਜ ਪ੍ਰਿੰਟ ਮੀਡੀਆ, ਬੋਥ ਇਲੈਕਟ੍ਰੋਨਿਕ ਮੀਡੀਆ ਇਹਨਾਂ ਨੇ ਆਪਣੀ ਵੈਬਸਾਈਟ ਤੇ ਪਾਣੀ ਹੈ, ਪ੍ਰਿੰਟ ਮੀਡੀਆ ਸੈਕਸ਼ਨ ਦੇ ਵਿੱਚ ਸਾਫ਼ ਸਾਫ਼ ਲਿਖਿਆ ਪੰਜਾਬੀ, ਹਿੰਦੀ, ਅੰਗਰੇਜ਼ੀ ਦੇ ਨਿਊਜ਼ ਪੇਪਰ ਦੇ ਵਿੱਚ ਪਬਲਿਸ਼ ਕਰਾਉਣੀ ਹੈ। ਪਰ ਮੈਨੂੰ ਜੋ ਪਤਾ ਲੱਗਿਆ, ਜੋ ਪਟੀਸ਼ਨਰ ਨੇ ਦੱਸਿਆ ਵੀ ਪੂਰੇ ਪੰਜਾਬ 'ਚ ਕਿਤੇ ਵੀ ਕਿਸੇ ਵੀ ਨਿਊਜ਼ ਪੇਪਰ ਦੇ ਵਿੱਚ ਇਹਨਾਂ ਨੇ ਪਬਲਿਸ਼ ਨਹੀਂ ਕੀਤੀ ਹੈ। ਐਂਡ ਸੈਕਿੰਡਲੀ, ਇਹਨਾਂ ਨੇ ਕੋਈ ਆਫੀਸ਼ੀਅਲ ਗਜ਼ਟ ਨੋਟੀਫਿਕੇਸ਼ਨ ਨਹੀਂ ਕੀਤੀ ਹੈ। ਡਿਪਟੀ ਕਮਿਸ਼ਨਰਜ਼ ਨੇ 22/9/2024 ਨੂੰ ਸਟੇਟ ਇਲੈਕਸ਼ਨ ਕਮਿਸ਼ਨ ਆਲ ਦੀ ਡਿਪਟੀ ਕਮਿਸ਼ਨਰ ਨੂੰ ਡਾਇਰੈਕਟ ਕਰਦਾ ਹੈ ਵੀ ਤੁਸੀਂ ਇਸ ਨੋਟੀਫਿਕੇਸ਼ਨ ਨੂੰ ਗਜ਼ਟ ਦੇ ਵਿੱਚ ਪਬਲਿਸ਼ ਕਰਾਓ। ਜੇ 22/9 ਨੂੰ ਸਟੇਟ ਇਲੈਕਸ਼ਨ ਕਮਿਸ਼ਨ ਲੈਟਰ ਲਿਖਦਾ, 24/9 ਨੂੰ ਡਿਪਟੀ ਕਮਿਸ਼ਨਰ ਨੇ ਆਪਣੀਆਂ ਲਿਸਟਾਂ ਜਾਰੀ ਕਰਤੀਆਂ, ਗਜ਼ਟ ਨੋਟੀਫਿਕੇਸ਼ਨ ਲਈ ਤਾਂ ਆਈਆਂ ਹੀ ਨਹੀਂ, 25/9 ਨੂੰ ਪ੍ਰੈਸ ਕਾਨਫਰੰਸ ਹੋ ਗਈ, ਪ੍ਰੈਸ ਨੋਟ ਰਿਲੀਜ਼ ਕਰਤਾ ਸਟੇਟ ਇਲੈਕਸ਼ਨ ਕਮਿਸ਼ਨ ਨੇ, 27/9 ਤੋਂ ਇਲੈਕਸ਼ਨ ਸ਼ਡਿਊਲ ਜਾਰੀ ਹੋ ਗਿਆ। ਈਵਨ ਜੇ ਤੁਸੀਂ ਦੇਖੋ, ਈਵਨ ਸਟੇਟ ਇਲੈਕਸ਼ਨ ਕਮਿਸ਼ਨ ਇਜ਼ ਆਲਸੋ ਨੋਟ ਸ਼ੋਰ, 25/9 ਨੂੰ ਉਹਨੇ ਪ੍ਰੈਸ ਨੋਟ ਜਾਰੀ ਕੀਤਾ, 26/9 ਨੂੰ ਉਹਨੇ NOC ਰਿਗਾਰਡਿੰਗ ਇੱਕ ਲੈਟਰ ਜਾਰੀ ਕਰਤਾ, 27/9 ਨੂੰ ਇਲੈਕਸ਼ਨ ਪ੍ਰੋਗਰਾਮ ਜਾਰੀ ਕਰਤਾ, 29/9 ਨੂੰ ਫਿਰ ਇੱਕ ਲੈਟਰ ਜਾਰੀ ਕਰਤਾ ਇਲੈਕਸ਼ਨ ਪ੍ਰੋਗਰਾਮ ਜਾਰੀ ਹੋਣ ਦੇ 2 ਦਿਨ ਬਾਅਦ, ਵੀ ਕਿਵੇਂ BDPOs ਨੋ ਡਿਊਜ਼ ਦੀ ਲਿਸਟ ਪ੍ਰਪੇਅਰ ਕਰਨਗੇ ਗ੍ਰਾਮ ਪੰਚਾਇਤਾਂ ਤੋਂ ਲੈ ਕੇ, ਕਿਵੇਂ ਉਹ ਕੰਸਰਨ ਅਥਾਰਟੀ ਨੂੰ ਦੇਣਗੇ, ਕਿਵੇਂ ਕੰਸਰਨ ਅਥਾਰਟੀ ਉਹ ਡਿਸਪਲੇ ਕਰੂਗੀ। ਬਈ ਇਲੈਕਸ਼ਨ ਹੈ, ਗ੍ਰਾਸਰੂਟ ਲੈਵਲ ਤੇ ਇਲੈਕਸ਼ਨ ਹੈ, ਪੰਚਾਇਤਾਂ ਤੇ ਇਲੈਕਸ਼ਨ ਹੈ, 80% ਆਬਾਦੀ ਆਪਣੀ ਪਿੰਡਾਂ 'ਚ ਅੱਜ ਵੀ ਵੱਸਦੀ ਹੈ, ਇਹ ਇੱਕ ਪਿੱਲਰ ਹੈ ਆਪਣੀ ਡੈਮੋਕਰੇਸੀ ਦਾ, ਘੱਟੋ ਘੱਟ 1-2 ਮਹੀਨੇ ਦਾ ਟਾਈਮ ਤਾਂ ਦਵੋ, ਨਾ ਹੀ ਦੂਜੇ ਪਾਸੇ ਦੇਖੋਗੇ ਤੁਸੀਂ ਆਪਣੇ ਜੋ ਪਿੰਡ ਨੇ ਉੱਥੇ ਇੰਨੀ ਜਾਗਰੂਕਤਾ ਹੈ ਵੀ ਉੱਥੇ ਤੁਸੀਂ ਜਾ ਕੇ ਨੈੱਟ ਤੇ ਜਲਦੀ ਜਲਦੀ ਕੁਝ ਫਾਈਂਡ ਕਰ ਸਕੋ, ਕਿਉਂਕਿ ਪੁਰਾਣੇ ਬਜ਼ੁਰਗਾਂ ਨੂੰ ਤਾਂ ਤੁਸੀਂ ਅੱਜ ਤੱਕ ਇੰਨਾ ਐਜੂਕੇਟ ਹੀ ਨਹੀਂ ਕੀਤਾ।